ਪਿੱਛੇ ਤੱਕ ਆ ਗਿਆ ਜੀ ਇੱਥੋਂ ਬੈਕ ਕਰਦੇ ਆ ਚੱਲ ਹੋ ਜਾਂਦਾ ਚੱਕਰ ਹੈ ਕੋਈ ਗੱਲ ਹੋ ਜਾਂਦਾ ਇਹ ਚ ਆਵਾਜ਼ ਮੇਰੀ ਸਹੀ ਜਾਂਦੀ ਹੈ ਉਹ ਬੰਦ ਇਹਦੇ ਵਿੱਚ ਹਾਂ ਚਲੋ ਜੀ ਆ ਫੜ ਮੈਂ ਬਵਾਂ ਵਿੱਚ ਉਹ ਕੁੰਡਿਆਂ ਨੂੰ ਪਾ ਦਿਓ ਕਿਹਨੂੰ ਮੈਂ ਪਾ ਦੇਣਾ ਤੂੰ ਵਿੱਚ ਬੈ ਤੇ ਇਹਨੂੰ ਇੱਕ ਵਾਰੀ ਸਿੱਧਾ ਐਕਸਪੀਰੀਅੰਸ ਬੰਦੇ ਚੱਲਣਾ ਬਿਲਕੁਲ ਐਵੇਂ ਉਹ ਸੁੱਕੇ ਉਹਦੀ ਹੈਲਪ ਕਰਾ ਦੇ ਸੁੱਕੇ ਉਹਦੀ ਹੈਲਪ ਕਰਾਈ ਅਰੇ ਬਣਾ ਗੱਲਾਂ You have a hammer. You got a hammer. दानिश रेडी करी ब्रेक कर रिलीज कर वेट कर दानिश चल उन्होंने करी लिया हौली हौली दानिश इन्हें सीधा करके वेख ला सीधा इधरों भी ला दे ड्राइवर साइड वाली पाई आ चल गा कर बस थोड़ा बैक काउंट से नहीं ਵੱਡੇ ਗੇਟ ਤੇ ਦੋਰੀ ਨਹੀਂ ਤੁਰਨਾ ਟਰੱਕ ਓਏ ਉਹਨੂੰ ਕਹੀਏ ਨਾ ਗ੍ਰੈਵਲ ਪਾ ਦੇ ਉੱਥੇ ਲਿਆ ਕੇ ਇਹਦੇ ਥੱਲੇ ਵੀ ਪਾਣੀ ਕਰ ਉਹ ਡਾਣੇ ਸੇ 1 ਮਿੰਟ ਰੁਕ ਜਾ ਉਹ ਚੇਨ ਪਾਓ ਅੱਗੇ ਖਿੱਚਦੇ ਨੇ ਯਾਰ ਕਾਹਨੂੰ ਪੰਗੇ ਲੈਨੇ ਹੋ ਨਹੀਂ ਤੁਰਨਾ
ਓਏ ਚੇਨ ਲਿਆਓ ਅੱਗੇ ਪਾਈਏ ਖੜ ਜਾ ਦਾਨੀ ਜੋ ਚੇਨ ਥੱਲੇ ਆ ਜਾਣੀ ਆ ਗਈ ਚੱਲ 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 ਤੁਰ ਯਾਰੀ ਦੂਜੇ ਜਾਂ ਤੀਜੇ ਤੁਰ ਕੇ ਵੇਖ ਇਹਨੂੰ ਜੇ ਤੁਰਦਾ ਤੇ ਰੰਜੋਤ ਸਾਈਡ ਤੇ ਹੋ ਜਾ ਮਗਰੋਂ ਆਉਂਦਾ ਹੀ ਬਾਹਰ ਹੀ ਕਢਾਓ ਇਹਨੂੰ ਸਿੱਧਾ ਕੋਈ ਚੱਕਰ ਨਹੀਂ ਇਹਨੂੰ ਕਹ ਉੱਥੋਂ ਤੱਕ ਲੈ ਕੇ ਜਾਈ ਹੁਣ ਸੜਕ ਤੱਕ ਉਹ ਪਰੇ ਰਿਓ ਇੱਕ ਵਾਰੀ ਬੈਕ ਕਰਦਾ ਜੋ ਤਾਂ ਸਲਿੱਪ ਹੋ ਗਈ ਜਿੱਧਰ ਮਰਜੀ ਪਾ ਦੇ ਉਹ ਨਹੀਂ ਪੈਂਦੀ ਉੱਥੇ ਮਨ ਕੋ ਬੈਕ ਕਰ ਇਹ ਤੋਂ ਚੇਨ ਤੋਂ ਪਰੇ ਹੋ ਜਾ ਬਸ ਪਰੇ ਹੋ ਜਾ ਪਰੇ ਗਾੜੀ ਜੋ ਧਿਆਨ ਰੱਖੀ ਆਪਦਾ ਸੀਟ ਮਗਰ ਰੱਖੀ ਓਏ ਨਹੀਂ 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 ਚੇਨ ਪਾਈ ਹੈ ਚੇਨ ਤੂੰ ਤੇਲ ਆਪੇ ਰੋਕ ਲੂਗਾ ਗੱਡੀ ਵਾਲਾ ਉਹ ਖੜ ਜਾ ਯਾਰ ਉਹ ਚਲਾਉਣ ਦਿਆ ਤੁਸੀਂ ਉਹ ਆਪੇ ਰੋਡ ਤੇ ਚੜਾ ਕੇ ਫਿਰ ਰੋਕੂਗਾ ਹੁਣ ਫਾਇਦਾ ਨਹੀਂ ਪਹਿਲਾਂ ਰੋਕਣ ਦਾ ਆਪਾਂ ਉਹਨੂੰ ਆ ਲੈਂਦੇ ਐਵੇਂ ਐਵੇਂ ਬਾਈ ਜੀ ਕੋਈ ਮੁੰਡਾ ਮੋਹ ਕਰਦਾ ਹੈ ਨਾ ਸਨੋ ਨਹੀਂ ਵੇਖੀ ਸਾਰੇ ਵਿੰਟਰ ਭੱਜ ਗਿਆ ਗੱਡੀ ਰੋਕ ਕੋਈ ਨਾ ਆਪੇ ਰੁਕ ਜੂਗਾ ਦਾਨੀ ਜੋ ਤੂੰ ਉਤਰ ਗਈ ਚੱਲ ਇੱਕ ਵਾਰੀ ਪਰੇ ਟੱਪ ਜਾ ਪਰੇ ਸੁੱਕੇ ਜਾ ਉਰੇ ਆ ਜਾ ਪਰੇ ਆ ਜਾ ਉਹਨਾਂ ਨੂੰ ਟੱਪ ਲੈ ਤੇ ਮਗਰਲੇ ਟ੍ਰੈਫਿਕ ਨੂੰ ਇਹਦੇ ਟਰੱਕ 'ਚ ਹੀ ਪਿਆ
ਨਾਲ ਬੈ ਭੱਜ ਜਾ ਉੱਥੇ